जी असी पहुँच गए पूरा गेड़ा ला के नॉर्दन बीचिज़ तो हूँ असी आए सिटी के अंदर वड़न लगे हूँ तो हार्बर ब्रिज के उपरों की शायद लंघी है ये प्रोग्राम हैगा अजे तक क्योंकि मोटरसाइकिल बहुत ज़्यादा हो गए तो किलोमीटर के लाइन लग गई है हूँ तो तक देखो मर्जी अगे तक ओ पिछे तक ओ देखो जिथे इतने रेड सिग्नल आता उत्थे रुट जाती लाइन पर उदा किलोमीटर के किलोमीटर लाइन लगी हुई है सारे देखो किन्ने डिसिप्लिन चलते पे अगे अपने भाजी है नाल फोटो खिचाली आप फोटो खिंचता पाया ही बंदा इन्हों का ही सी अपना डिज जेंटलमैन डिस्टिंग्विश जेंटलमैन राइड वाले का इन्हों के वलंटियर थां थां ते खड़े हुए दसते पे कॉर्नर ते ना जिथों कॉर्नर कटने भी किहड़े कॉर्नर तो मुड़ना आप किधर नूं जाना ते इन्हों का फोटोग्राफर अपना सारे की फोटो फोटो खिंचता पाया इन्होंने अपनी सारी वैबसाइट पर पा जानी फोटो बाद क्योंकि बहुत ध्यान ना चला वाला है क्योंकि जिन्होंने ऑर्गनाइज़ की उन्होंने यही कहा भी ध्यान रखना तुम रूल जोड़े सारे फॉलो करने हैं ताकि लोग क्योंकि इन्ने किलोमीटर की हैगी भी लोग कंप्लेन ना कर इन्ने किलोमीटर ट्रैफिक जाम हुई पी है मोटरसाइकलों की तो लोग कंप्लेन ना करा देखो इधर कार वास्ते छड़ी हुई है इधर मोटरसाइकिल ही मोटरसाइकिल अगे तो लैके पिछे तक एयर चलता पाया टेस्ला की गड्डी निकली देखो पर अज कारा कोई नहीं देखता पाया अज मोटरसाइकलों का ही है मेन ना देखो जी कावासाकी का पुराना BMW अच्छा ये BMW अगला कावासाकी 800 cc जिन्हें पुराने पुराने मोटरसाइकिल सारे लोग उ लैके आए इतने तो ये जी राइड हैगी मैं पता नहीं शुरू दस्या तू कि नहीं हैगी डिस्टिंग्विश जेंटलमैन राइड ये मैनस की चैरिटी वास्ते इन्होंने सारी जी तैयार की हुई है तो इन्होंने वर्ल्ड वाइड 30 मिलियन US डॉलर्स चैरिटी इकट्ठी की मैनज़ मैंटल हैल्थ वास्ते तो कैंसर फाउंडेशन वास्ते तुसी किसी ने भी डोनेट करना तो इन्हों की वैबसाइट पर जाके डिस्टिंग्विश जेंटलमैन राइड तो जाके डोनेट कर सकते हैं आ देखो साढ़े कॉर्नर वाले बंदे अगे जाके दस दे कितों किधर मुड़ना क्योंकि इन्ने किलोमीटर आती है देखो पुराना रॉयल एनफील्ड जाता पे आर्मी वाला हरे रंग का आ देखो जी दूजा ग्रुप हम वापस चलिया अगे उनकी यूटर्न मार के क्योंकि ग्रुप बहुत छोटे छोटे पार्ट से डिवाइड होया सारा है क्योंकि अगे जाके असी साढ़े हिसाब ना इदा घूम के तो फिर वापस आना हूँ आप सारा है थैंक्स हाँ जी हूँ कैमरा जाके चलिया पता नहीं कि प्रॉब्लम आ गई ही फिर मैं रुक के थोड़ा जहा सैट किया उत्थे फिर मैं कहा हूँ चलिए आप अगे
ਇਹਨਾਂ ਚਿਰ ਤਾਂ ਬੰਦ ਹੀ ਹੋ ਗਿਆ ਵਿੱਚ। ਫਿਰ ਕਿਉਂਕਿ ਇੰਨਾ ਰਿਸਕ ਸੀਗਾ, ਬਹੁਤ ਜ਼ਿਆਦਾ ਟ੍ਰੈਫਿਕ ਸੀ, ਮੈਂ ਔਨ ਨਹੀਂ ਕੀਤਾ ਆਪੇ ਕੈਮਰਾ। ਸਾਡਾ ਗਰੁੱਪ ਸਾਰਾ ਇੱਧਰ ਉੱਧਰ ਹੋ ਗਿਆ ਹੁਣ, ਕਿਉਂਕਿ ਉਹ ਦੱਸ ਰਿਹਾ ਤੁਹਾਨੂੰ, ਹਰ ਇੱਕ ਰੈੱਡ ਲਾਈਟ 'ਤੇ ਟੁੱਟਣ ਤੋਂ ਬਾਅਦ ਅਤੇ ਸਾਰਾ ਗਰੁੱਪ, ਜਿਹੜੇ ਰੂਟ ਇੱਕ ਹੀ ਆ ਪਰ ਜਿਹੜੇ ਮੇਰੇ ਨਾਲ ਸੀਗੇ ਭਾਅ ਜੀ ਜਿੱਦਾਂ ਹੁਣ, ਉਹ ਵੱਖਰੇ ਰੂਟ 'ਤੇ ਕਿਸੇ ਹੋਰ ਗਰੁੱਪ ਵਿੱਚ ਮਿਲ ਗਏ। ਅਸੀਂ ਇੱਕ ਵਾਰੀ ਬ੍ਰਿਜ ਤੋਂ ਉੱਪਰੋਂ ਜਾ ਆਏ ਹਾਂ ਅਤੇ ਉਦੋਂ ਮੇਰਾ ਕੈਮਰਾ ਨਹੀਂ ਚੱਲਦਾ ਪਿਆ ਸੀਗਾ, ਅਤੇ ਹੁਣ ਜੇ ਦੁਬਾਰਾ ਉੱਤੋਂ ਦੀ ਲੰਘੇ ਤਾਂ ਫਿਰ ਬਹੁਤ ਵਧੀਆ ਵੀਡੀਓ ਬਣੂਗੀ। ਚਲੋ ਦੇਖਦੇ ਹਾਂ ਦੁਬਾਰਾ ਕੀ ਹਿਸਾਬ ਤਾ ਵਾ। ਗੋਪਰੋ ਧੋਖਾ ਦੇ ਗਿਆ, ਇਹ ਮੈਨੂੰ ਲੱਗਦਾ ਤਾਂ ਹੋਇਆ ਚੱਕਰ ਇੱਦਾਂ ਗੋਪਰੋ ਦਾ, ਕਿਉਂਕਿ ਮੇਰੇ ਪਾਵਰ ਬੈਂਕ 'ਤੇ ਦੋ ਤਰ੍ਹਾਂ ਦੇ ਆਪਸ਼ਨ ਹੈਗੇ ਆ। ਇੱਕ ਹੈਗਾ 5 ampere ਚਾਰਜ ਅਤੇ ਇੱਕ ਹੈਗਾ ਨੋਰਮਲ, ਅਤੇ ਜਿਹੜਾ 5 ampere ਚਾਰਜ ਵਾਲਾ ਮੈਨੂੰ ਲੱਗਦਾ ਉੱਤੇ ਗੋਪਰੋ ਚੱਲਦਾ, ਦੂਜੇ 'ਤੇ ਨਹੀਂ ਚੱਲਦਾ, ਜਸਟ ਫੋਰ ਕਿਸੇ ਹੋਰ ਜੇ ਕਿਸੇ ਨੇ ਫਿਊਚਰ 'ਚ ਯੂਜ਼ ਕਰਨਾ ਤੇ ਉੱਤੇ ਦੂਜੇ 'ਤੇ ਔਨ ਹੀ ਨਹੀਂ ਹੁੰਦਾ ਪਿਆ ਸੀ। ਪਾਵਰ ਬੈਂਕ ਦੀ USB ਦੀ ਆਪਸ਼ਨ ਆਈ ਜਾਂਦੀ ਸੀਗੀ USB-C ਨਾਲ, ਅਤੇ ਦੇਖੋ ਇਹਨਾਂ ਦੇ ਵੋਲੰਟੀਅਰ ਡਾਂਸ ਕਰ ਕਰਕੇ ਦੱਸਦੇ ਕਿੱਧਰ ਨੂੰ ਜਾਣਾ। ਆਹ ਦੇਖੋ ਲੋਕਾਂ ਦਾ, ਹਾਂ ਜਿੱਥੇ ਲੋਕਾਂ ਨੂੰ ਭੁੱਲ ਜਾਵੇ ਕਿੱਧਰ ਮੁੜਨਾ। ਆਹ ਦੇਖੋ ਡਾਂਸ ਕਰ ਕਰਕੇ ਇਹਨਾਂ ਨੂੰ ਮੂਵ ਕਰ ਕਰਕੇ ਦਿਖਾਉਂਦੀ ਹਾਂ। ਹਾਂ ਦੇਖੋ ਜੀ ਕੁੱਤਾ ਲਈ ਫਿਰਦੀ ਗਈ ਪਿੱਛੇ, ਬਾਈਕ 'ਤੇ ਕੁੱਤਾ ਵੀ ਬਿਠਾਇਆ ਪਿੱਛੇ। ਆਹ ਕੰਪਨੀ ਹੈ ਸਾਹਮਣੇ ਡਿਸਟਿੰਗੁਇਸ਼ ਜੈਂਟਲਮੈਨ ਰਾਈਡ। ਕੁੱਤੇ ਦੇ ਵੱਖਰੇ ਨਜ਼ਾਰੇ ਲੱਗੇ। ਕਾਰਾਂ 'ਚ ਬੜੀ ਵਾਰੀ ਦੇਖਿਆ ਕੁੱਤਾ, ਮੋਟਰਸਾਈਕਲ 'ਤੇ ਪਹਿਲੀ ਵਾਰੀ ਦੇਖਿਆ ਪਿੱਛੇ ਮੈਂ ਇੱਦਾਂ। ਵੱਡੀਆਂ ਵੱਡੀਆਂ ਬਿਲਡਿੰਗਾਂ, ਆਹ ਕੋਈ ਬਹੁਤ ਪੁਰਾਣਾ ਚਰਚ ਲੱਗਦਾ ਦੇਖੋ ਉੱਥੇ। ਦੇਖਣਾ ਕਿ ਅੱਗੇ ਅੱਗੇ ਰਲੀ ਜਾਣ ਲੋਕ ਨਾਲ, ਬਸ ਇੱਦਾਂ ਦੇਖੋ ਸਾਈਡਾਂ 'ਤੇ ਰੁਕ ਕੇ ਕਈ ਵੇਟ ਕਰ ਲੈਂਦੇ, ਫਿਰ ਅੱਗੇ ਰਲ ਜਾਂਦੇ ਨਾਲ। ਜੀ ਹਰ ਕੋਈ ਆਪਣੇ ਆਪਣੇ ਗਰੁੱਪ ਵਿੱਚ ਆਇਆ, ਮੈਂ ਦੇਖਾਂ ਰਿਕਾਰਡਿੰਗ ਚੱਲ ਰਹੀ ਬਈ।
ਤਾਂ ਕਿੱਧਰੋਂ ਕਿੱਧਰੋਂ ਵੜਦੇ ਆ ਕੇ ਇੱਥੇ ਮੋਟਰਸਾਈਕਲ ਦੇਖੋ ਅੱਜ ਕਾਰਾਂ ਵਾਲੇ ਵਿੱਚ ਫਸ ਜਾਂਦੇ ਆ ਕੇ ਉਹ ਜਿਹੜਾ ਗਰੁੱਪ ਵੀ ਬਣਿਆ ਹੁੰਦਾ ਉਹ ਲਾਈਨ ਵੀ ਤੋੜ ਦਿੰਦੇ ਆ ਕੇ ਵਿੱਚੋਂ ਮੋਟਰਸਾਈਕਲ ਇਕੱਠੇ ਕਦੀ ਵੀ ਰਾਈਡਿੰਗ ਨਹੀਂ ਕੀਤੀ ਮੈਂ ਮਤਲਬ 5-7 ਦਾ ਮਸਾਂ ਗਰੁੱਪ ਮੈਕਸੀਮਮ ਕੀਤਾ ਅਤੇ ਅੱਜ ਤਾਂ ਮੇਰਾ ਖਿਆਲ ਹਜ਼ਾਰਾਂ 'ਚ ਹੀ ਹੈ ਹਜ਼ਾਰਾਂ 'ਚ ਮੋਟਰਸਾਈਕਲ ਕਿਤੇ ਮਰਜ਼ੀ ਜਿੱਥੇ ਮਰਜ਼ੀ ਰੁਕ ਜਾਓ ਤੁਸੀਂ ਠੀਕ ਆ ਮੈਂ ਹੁਣ ਰੁਕ ਕੇ ਜਦੋਂ ਕੈਮਰਾ ਸੈੱਟ ਕੀਤਾ ਪਿੱਛੋਂ ਦੂਜਾ ਗਰੁੱਪ ਆਉਂਦਾ ਉਹਦੇ ਨਾਲ ਰਲ ਜਾਓ ਸਾਰੇ ਇੱਕੋ ਪਾਸੇ ਜਾਂਦੇ ਪਏ ਅੱਜ ਅਤੇ ਤੁਹਾਨੂੰ ਪਤਾ ਲੱਗ ਹੀ ਜਾਂਦਾ ਦੇਖ ਕੇ ਪੁਰਾਣੇ ਮੋਟਰਸਾਈਕਲ ਆ ਵੀ ਹਾਂ ਇਹ ਗਰੁੱਪ ਆ ਸਾਰੇ ਕਿਉਂਕਿ ਸਪੋਰਟਸ ਮਾਈਕ ਨਹੀਂ ਹੈਗੇ ਕੋਈ ਇਹਦੇ ਵਿੱਚ ਕੋਈ ਇੱਕ ਅੱਧਾ ਹੀ ਆ ਕਿਤੇ ਨਾ ਕਿਤੇ ਥੈਂਕਸ ਮੈਂ ਚਲੋ ਜੀ ਹੁਣ ਵਿੱਚ ਫਿਰ ਚੱਲਿਆ ਆ ਕੇ ਆਹ ਦੇਖੋ ਜਿਹੜਾ ਸਾਹਮਣੇ ਪਾਰਕ ਆ ਬਹੁਤ ਵਧੀਆ ਵਾਲਾ ਇਹ ਹਿੰਦੀ ਮੂਵੀ 'ਚ ਵੀ ਆਇਆ ਸੀਗਾ ਵਾਲਾ ਪਾਰਕ ਅਤੇ ਇਹ ਆ ਗਏ ਆਪਾਂ ਆਲਮੋਸਟ ਬ੍ਰਿਜ ਲੰਘ ਕੇ ਆ ਗਏ ਬ੍ਰਿਜ 'ਤੇ ਫਿਰ ਕੈਮਰਾ ਬੰਦ ਹੋ ਗਿਆ ਅਤੇ ਯੂਨੋ ਇਹ ਅੱਜ ਇੱਦਾਂ ਹੀ ਹੋਈ ਜਾਂਦਾ ਬ੍ਰਿਜ ਤੋਂ ਲੰਘ ਕੇ ਆਉ ਤਾਂ ਬ੍ਰਿਜ ਦਾ ਕੈਮਰਾ ਬੰਦ